हेलो हाय एंड अस्सलाम वालेकुम, मुझे कहते हैं दीवान एंड ओनली आरजे जेदी मलिक। आपको क्या कहते हैं या मुझे खुद बताएंगे। यार मेरा मुंह ठीक आ रहा है ना शो दे विच, पूरा रहेगा, सही रहेगा इदा। थोड़ा जा पानी दे के जरा घुट लवा दियो चाह ते तुसी। वेल नाजरीन, बहुत जल्द लेकर आ रहा हूं आपके लिए खूबसूरत सा मोहब्बतों भरा मुस्कुराहटों भरा खूबसूरत सा शो। देखते रहिए सज्जाद जानी ऑफिशियल। अस्सलाम वालेकुम जी नाजरीन। सब तो पहले काफी लोगों ने कहा यार शकील राजा भाई, तो शकील राजा साहब मैं लैंदा जरा, असं थोड़े जे बिजी हो गए थे, इस तो जरा वीडियो थोड़ी डिले हो गई है। अज नाजरीन बहुत नहायत सीरीयस टॉपिक से असीं गल करनी है। असीं अज बिल्कुल कोई शुगल नहीं करना, सीरीयस गल करनी, क्योंकि जरूरी नहीं कि हसना ही आ जिंदगी च। यह आ राजा मैं जानी तुसीं पान वाली दुकान से जाके कहो ना यार एक राजा जानी पान ला दे, राजा जानी पान ला दे। ओ यार असीं अपने सैगमेंट का नाम रखिए राजा जानी, आओ राजा जानी ठीक है। यह तुम लाजमी दसना कि तुम्हें अच्छा लगा नाम राजा जानी, राजा जानी, राजा जानी पीली पत्ती। राजा जी एक चीज है ना टांगा होंदा सी, टांगा यार क्या बात है टांगा, अज भी कई शहर बिल्कुल हैगा टांगे के उत्ते ही जुगता मार रही ने, टांगे तो बहर नहीं जाना, टांगे तो बहर नहीं जाना। मिसाल ते मरे ओए तू इंजा टांगे के शीशे उत्ते करके एसी चलाया होंगे इंज दी यानी टांगे टांगे ते रहना टांगे ते ओए टांगे ओए टांगे ओए भुखे टांगे टांगे रेंदे किलियां नाल परांदे ओ ही गल है। ओए ओए तू टांगे टांगे मियां दी कवाली सुनी टांगा तेरियां ने पीछे पीछे ला लिया ओ टांगे तेरे आने। अच्छा टांगे टांगे तेरे ओ टांगा ओए मेरे ना मैं कल पौड़ियां च डिग पिया ते मेरे ना एडा पाड़ पै गया, डॉक्टर ने पांच टांगे लाए। ओए टांगा सज्जे खब्बे मोड़िया हफ्ता हो गया होंदा सीधा ही जा रहा होंदा एक हफ्ते तो सज्जे खब्बे मोड़िया हफ्ता हो गया होंदा यानी मोड़िया नहीं किसी पासे मोटर पे तो पाया टांगा। अच्छा लो जी ओए तू इंजा टांगे दे अगे सवारियां बहन की वजह तो पिछों चुकया गया होंदा ओए हाँ ओए बहुत ही देर टांगा चलन की वजह तो घोड़ा एक साइड तो हीट हो गया होंदा टांगा ओए तू इंजा दौड़ते घोड़े अगे पट्ठे पाए होंगे अच्छा ओए दो सवारियां बहन की वजह ना अगे पांच सत्त घोड़े ला ले होंगे होर ओके ओए टांगे की स्टपनी होंगी ओए टांगे की चैन लथगी होंगी टांगे का बंब मार के शहर तबाह करता होंगे ओए पिछली सवारी से छेंटा मार के घोड़ा तोरिया होंगे चल टांगा सवारी चला रही कोचवन रक्षे से आ रहा रश बहुत हो गया उन्होंने कहा भी दस पड़ो वो टांगा छोटे स्टैंड त लाया होंगे आहो सही गल घोड़ा पिछे बैठा होंगे सवार अगे जोईया होंगे वो घोड़े के बालों का पफ बनाया होंगे अच्छा तू इंजा घोड़े के पिछे तीन लत्त अगे एक लत्त होंगी यार मैं लत्त चार रखी है तो गल लत्त तू चार पाई हाँ ओए हाँ ओए टांगे दे के घोड़ा ऐन मूह करके लाया होंगे यानी घोड़ा वेख भी रहा सवार घोड़ा कोचवान भी कह दिया साध पिछो उतर गई पाया बन आप पिछे चल रहा पिछे मूह मरे मूह ऐन मूह करके वो घोड़े की खुरियां नौ पल चलाई होंगी हाँ सही गल खुरियां लाहौर दियाँ आ तू इंजा इको सवारी को लख रुपया किराया मंग लिया घोड़े टांगे का वे वो तू इंजा घोड़े की ऐप इंस्टॉल करके ना उतों कमांड देख दे टांगा एमुलेटर ते
ਤੇ ਉੱਥੋਂ ਉਹਨੂੰ ਲੋਕੇਸ਼ਨ ਪਾ ਰਿਹਾ ਤੇ ਘੋੜਾ ਗੋਦਰ ਹੀ ਜਾ ਰਿਹਾ। ਓਏ ਤੂੰ ਇੰਜ ਰਾਜੇ ਟਾਂਗਾ ਜਾਂਦਾ ਘੋੜਾ ਨਾਲ ਮਾਲਕ ਨਾਲ ਗੱਲਾਂ ਵੀ ਕਰ ਰਿਹਾ ਹੁੰਦਾ ਨਾਲ ਜਾ ਵੀ ਰਿਹਾ ਹੁੰਦਾ ਮੋੜ ਲਵਾਂ ਫਿਰ ਵੇਖ ਲਾ ਮੁੜ ਕੇ ਨਾ ਕਹੀਂ। ਆਹੋ ਓਏ ਹਾਂ ਉਹ ਘੋੜੇ ਨੇ ਟਾਂਗੇ ਤੇ ਥੱਲੋਂ ਦੀ ਦਲੱਤੀ ਪਾ ਕੇ ਪਿਛਲੀ ਸਵਾਰੀ ਦੇ ਮੂੰਹ ਤੇ ਮਾਰੀ ਹੁੰਦੀ ਯਾਰ ਏਡੀ ਥੱਲਿਓ ਦੱਸ ਲਓ ਜੀ ਲੋ ਘੋੜਾ ਇੰਨਾ ਠੀਕ ਹੈ ਇੰਨਾ ਹੀ ਬਹੁਤ ਹੈ ਹੁਣ ਜੁਗਤ ਕਰਨੀ ਹੈ ਬਾਬਾ ਜੀ ਉਹਦੇ ਤੇ ਬਲਡੋਜ਼ਰ ਤੇ ਬਲਡੋਜ਼ਰ ਤੇ ਬਲਡੋਜ਼ਰ ਹੁਣ ਬਲਡੋਜ਼ਰ ਓਏ ਹਾਂ ਓਏ ਬਲਡੋਜ਼ਰ ਤੇ ਬਹਿ ਕੇ ਫੁੱਲ ਸਪੀਡ ਤੇ ਜਾਂਦੇ ਹੋਏ ਵਾਲ ਉੱਡਣ ਦੇ ਹੁੰਦੇ ਉਹਨੂੰ ਪਿੱਛੇ ਨੂੰ ਜਾਂਦੇ ਹੁੰਦੇ ਜਿਹੜੀ ਉੱਥੇ ਕਿਤੇ ਉੱਡ ਰਹੇ ਵਾਲ ਯਾਰ ਲੈ ਬਲਡੋਜ਼ਰ ਤੇ ਜਾਂਦੇ ਆ ਵਾਲ ਉੱਡ ਰਹੇ ਹੁੰਦੇ ਵਾਲ ਕਿਹੜਾ ਸਪੀਡ ਆ ਬਲਡੋਜ਼ਰ ਤੇ ਪਿੱਛੇ ਦੋ ਬੰਦੇ ਬਹਿਣਾ ਕੋ ਚੁੱਕਿਆ ਗਿਆ ਹੁੰਦਾ ਲੱਖ ਯਾਰ ਹਲਕੇ ਟਹਿਰਾਂ ਲੈਂਦੇ ਬਲਡੋਜ਼ਰ ਦੇ ਓਏ ਬਲਡੋਜ਼ਰ ਦੀ ਸਟੱਪਣੀ ਹੁੰਦੀ ਹੈ ਓਏ ਹਾਂ ਓਏ ਬਲਡੋਜ਼ਰ ਦੇ ਅੱਗੇ ਬੰਦਾ ਆਉਣ ਦੀ ਵਜ੍ਹਾ ਤੋਂ ਯਕਦਮ ਮੋੜਿਆ ਹੁੰਦਾ ਜੀ ਕਿਤੇ ਮੋੜਨਾ ਯਕਦਮ ਓਏ ਦੱਸ ਬਲਡੋਜ਼ਰ ਤੇ ਨਿੱਕੇ ਭਰਾ ਨੂੰ ਲਾਹੌਰ ਭੇਜਿਆ ਹੁੰਦਾ ਜੀ ਅਤੇ ਅਗਲੇ ਦਿਨ ਨਾ ਛੋਟੇ ਮੁੰਡੇ ਨੂੰ ਕਿਹਾ ਹੁੰਦਾ ਜੀ ਜਾਂ ਬਾਹਰੋਂ ਨੂੰ ਬੁਲਾ ਲਿਆ ਉਹਨੂੰ ਕਿਹਾ ਅਸੀਂ ਨਹੀਂ ਜਾਣਾ ਆਇਆ ਉਹ ਹਲੇ ਚੌਂਕ ਤੱਕ ਹੀ ਪਹੁੰਚਿਆ ਹੁੰਦਾ ਜੀ ਓਏ ਓਏ ਤੂੰ ਇੰਜ ਆ ਬਲਡੋਜ਼ਰ ਦੀ ਹੈਂਡ ਬ੍ਰੇਕ ਖਿੱਚ ਕੇ ਪਿਛਲੀਆਂ ਸਵਾਰੀਆਂ ਅੱਗੇ ਛਿੱਟ ਲਈਆਂ ਹੁੰਦੀਆਂ ਲੱਦਾ ਓਏ ਹਾਂ ਓਏ ਅਨਾਰਕਲੀ ਦੇ ਵਿੱਚ ਚਾਂਦ ਰਾਤ ਨੂੰ ਬਲਡੋਜ਼ਰ ਬਚ ਬਚਾ ਕੇ ਨਗਾਇਆ ਹੁੰਦਾ ਜੀ ਵਾਹ ਓਏ ਬਲਡੋਜ਼ਰ ਤੇ ਬਹਿ ਕੇ ਮਾਂ ਦੀ ਕਸਮ ਖਾਧੀ ਹੁੰਦੀ ਓਏ ਓਏ ਬਲਡੋਜ਼ਰਾਂ ਦੀ ਰੇਸ ਵੇਖ ਰਿਹਾ ਹੁੰਦਾ ਹਾਂ ਬਲਡੋਜ਼ਰਾਂ ਦੀ ਬੰਦਾ ਰੇਸ ਵੇਖ ਰਿਹਾ ਤੇ ਕਿੱਦਾਂ ਵੇਖ ਰਿਹਾ ਵੀ 4:30 ਵਜੇ ਇੱਥੇ ਆ ਤੇ 7:45 ਵਜੇ ਇੱਥੇ ਆ ਮੂਵ ਅੱਛਾ ਯਾਰ ਅੱਛਾ ਓਏ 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 ਸ਼ਰੀਕੇ ਨੂੰ ਬਲਡੋਜ਼ਰ ਦਾ ਭਾਰ ਦੱਸਿਆ ਹੁੰਦਾ ਜੀ ਹੋਰ ਸਹੀ ਗੱਲ ਓਏ ਬਲਡੋਜ਼ਰ ਨਾਲ ਦੋਵੇਂ ਭਰਾ ਇੱਕ ਜੇ ਕੀਤੇ ਹੁੰਦੇ ਚੱਲੇ ਲੱਗ ਪਾ ਓਏ ਬਣੀ ਸੜਕ ਤੇ ਬਲਡੋਜ਼ਰ ਪੇਰ ਕੇ ਤੋੜ ਲਈ ਓਏ ਹਾਂ ਓਏ ਬਲਡੋਜ਼ਰ ਨੇ ਲੰਘਦੇ ਹੋਏ ਇੰਨੇ ਇੰਨੇ ਉੱਚੇ ਛਿੱਟੇ ਪਾਏ ਹੁੰਦੇ ਯਾਰ ਯਾਰ ਟੈਕਨੀਕਲ ਗੱਲ ਆ ਬਲਡੋਜ਼ਰ ਲੰਘਣ ਨਾਲ ਛਿੱਟੇ ਪਏ ਪੈਂਦੇ ਤੇ ਉੱਚੇ ਪੈ ਗਏ ਉਹ 3 ਫੁੱਟ ਦੂਰੋਂ ਆਉਂਦਾ ਬਲਡੋਜ਼ਰ ਦੇਖ ਕੇ ਅੱਗੇ ਬਹਿ ਕੇ ਤਸੱਲੀ ਨਾਲ ਰੋਟੀ ਖਾਧੀ ਹੁੰਦੀ ਤੇ ਖਾ ਖੂ ਕੇ ਫਿਰ ਸੈਡ ਪਰੇ ਹੋਇਆ ਹੁੰਦਾ ਆਹੋ ਫਿਰ ਤੀਲੀ ਮਾਰ ਦਿਆ ਹੁੰਦਾ ਤਾਂ ਫਿਰ ਨੰਗਿਆ ਹੁੰਦਾ ਉਹ ਬਲਡੋਜ਼ਰ ਨੂੰ ਸਰਵਿਸ ਦੇ ਟਾਇਰ ਪਵਾਏ ਹੁੰਦੇ ਹਾਂ ਸਹੀ ਆ ਓਏ 8000 ਸੀਸੀ ਬਲਡੋਜ਼ਰ ਹੁੰਦਾ ਅੱਛਾ ਉਹ ਜਿੰਨੇ ਮਰਜ਼ੀ ਸੀਸੀ ਹੋਵੇ ਤੇ ਫਿਰ ਐਂ ਨਹੀਂ ਉਹਦਾ ਸੀਸੀ ਨਾਲ ਤਲਕ ਹੀ ਕੋਈ ਨਹੀਂ ਉਹਦਾ ਨਾ ਆਹੋ ਉਹ ਸਿਰਫ ਬੰਦਾ ਉਹਦੇ ਵਿੱਚ ਵੱਜ ਜਾਵੇ ਤਾਂ ਸੀਸੀ ਕਰਦਾ ਹੋਰ ਕੁਛ ਨਹੀਂ ਆਹੋ ਸਹੀ ਗੱਲ ਆ ਬਲਡੋਜ਼ਰ ਤੇ ਬਹਿ ਕੇ ਦੁਸ਼ਮਣਾਂ ਦੇ ਪਿੰਡ ਗਿਆ ਰੋਹ ਪਾਉਣਾ ਨਹੀਂ ਛੈਂਟੇ ਮਾਰ ਮਾਰ ਬਲਡੋਜ਼ਰ ਤੇ ਯਾਰ ਬਲਡੋਜ਼ਰ ਦੇ ਨਾਲ ਇੱਕ ਬੰਦਾ ਪੈਦਲ ਜਾ ਰਿਹਾ ਬਲਡੋਜ਼ਰ ਵਾਲਾ ਕਹਿੰਦਾ ਆ ਮੈਂ ਲਾ ਦਿੰਦਾ ਕਹਿੰਦਾ ਨਹੀਂ ਮੈਂ ਅੱਜ ਛੇਤੀ ਜਾਣਾ ਯਾਨੀ ਕੋਈ ਤੁਰ ਕੇ ਛੇਤੀ ਜਾਣ ਚਾਹੁੰਦਾ ਤੁਰ ਕੇ ਉਹਨੇ ਛੇਤੀ ਚਲੇ ਜਾਣਾ ਓਏ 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 ਗਰਮ ਮਸਾਲਾ ਰੱਖ ਕੇ ਉਹ ਤੋਂ ਬਲਡੋਜ਼ਰ ਪਾ ਕੇ ਬਰੀਕ ਕੀਤਾ ਹੁੰਦਾ ਜੀ ਆਹੋ ਪੀਸਿਆ ਹੁੰਦਾ ਜੀ ਓਏ ਉਹ ਚੱਲਦੇ ਬਲਡੋਜ਼ਰ ਜੋ ਛਾਲ ਮਾਰ ਕੇ ਗੋਡੇ ਚਲਾ ਲਏ ਓਏ ਫੁੱਲ ਸਪੀਡ ਬਲਡੋਜ਼ਰ ਚੋਂ ਲੰਗੜਾ ਬੰਦਾ ਉਤਰਿਆ ਹੁੰਦਾ ਜੀ ਆਹੋ ਸਹੀ ਗੱਲ ਓਏ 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 ਚੱਲਦੇ ਬਲਡੋਜ਼ਰ 'ਚ 5000 ਰੁਪਏ ਦੀ ਤੁਰਦੇ ਜਾਂਦੇ ਬੰਦੇ ਕੋਲ ਭਾਣ ਲਈ ਹੁੰਦੀ ਓਏ ਤੂੰ ਓਏ ਓਏ ਬਲਡੋਜ਼ਰ 'ਤੇ ਡਕੈਤੀ ਕਰਕੇ ਬੰਦਾ ਨੱਸਿਆ ਅੱਛਾ ਅਗਲੇ ਦਿਨ ਨਾਲ ਦੀ ਗਲੀ 'ਚੋਂ ਫੜਿਆ ਗਿਆ ਇੰਨੀ ਕੁ ਦੂਰ ਗਿਆ ਤੇ ਆਪਣੀ ਇਹਨੂੰ ਰਿਲੈਕਸ ਆ ਕੇ ਉਹ ਮੈਂ ਨੰਗ ਸਾਰਾ ਲਾ
ਉਹ ਫੁੱਲ ਸਪੀਡ ਬਲਡੋਜ਼ਰ ਤੇ ਥਾਣੇ ਜਾ ਕੇ ਰਿਪੋਰਟ ਵੀ ਕਰਦੇ ਕਰਾ ਰਹੇ, ਸਰ ਤੁਹਾਡੇ ਘਰ ਡਕੈਤੀ ਹੋਈ ਆ, ਹਾਂ ਅਸੀਂ ਚੋਰ ਵੀ ਫੜ ਲਿਆ। ਸਰ ਨਹੀਂ ਉਹ ਜਾ ਕੇ ਉਹਨਾਂ ਨੇ ਬਲਡੋਜ਼ਰ ਵਾਲਾ ਡਰਾਈਵਰ ਨਾਲ ਦੀ ਸੀਟ ਨੂੰ ਕਹਿ ਰਹੇ ਪੈਂਟ ਸੀਟ ਬੈਲਟ ਬੰਨ ਲਓ ਯਾਰ, ਕਿ ਜੇ ਟੱਕਰ ਵੱਜਣ ਨਾ ਨਹੀਂ ਕਿਉਂਕਿ ਤੁਹਾਨੂੰ ਨੀਂਦ ਆ ਗਈ, ਤੁਸੀਂ ਦੇਖਣਾ ਪਵੋ ਡਕੈਤੀ ਹੋਈ ਸੀ ਤੇ ਚੋਰ ਨਾ ਬਲਡੋਜ਼ਰ ਤੇ ਭੱਜਿਆ ਤੇ ਸਾਡਾ ਜਿਹੜਾ 6.5 ਮਹੀਨੇ ਦਾ ਮੁੰਡਾ ਨੀ ਉਹਨੇ ਰਿੜ ਕੇ ਫੜ ਲਿਆ। ਅੱਛਾ ਇੱਧਰ ਮੇਰੀ ਤੇ ਖਾਸ ਬੰਦਾ ਪੁੱਛੇ ਵੀ ਚਮਲਾ ਉਹ ਤਾਂ ਪਿਛਲੇ 6 ਘੰਟਿਆਂ ਤੋਂ ਭਜਾਉਂਦੇ ਆ, ਡਕੈਤੀ ਹੋ ਗਈ ਤੇ ਪੁਲਿਸ ਨੂੰ ਨੀ ਘਰ ਦਾ ਫੋਨ ਕਰ ਰਿਹਾ, ਮੁੰਡੇ ਨਿੱਕੇ ਨੂੰ ਕਹਿ ਰਿਹਾ ਫੜ ਕੇ ਲਿਆ ਡਕੈਤ ਦਾ। ਅੱਛਾ ਡਕੈਤੀ ਕਰਕੇ ਬਲਡੋਜ਼ਰ ਤੇ ਦੌੜਿਆ ਤੇ ਬੰਦਾ ਅੱਧਾ ਘੰਟਾ ਖਲੋਤਾ ਬਾਹਰ, ਉਹਨੂੰ ਇਹੀ ਕਹੀ ਜਾਂਦਾ, ਉਹ ਫੁੱਲ ਸਪੀਡ ਤੇ ਜਾ ਰਿਹਾ ਹੁੰਦਾ, ਬੰਦਾ ਬਾਹਰ ਬੂਹੇ 'ਚ ਖਲੋਤਾ ਨੂੰ ਇਹੀ ਕਹੀ ਜਾਂਦਾ ਵੇਖ ਲੈ ਵਾਪਸ ਆ ਜਾ ਚੰਗਾ ਰਹੇਗਾ ਜੀ, ਫਿਰ 25-26 ਮਿੰਟ ਤੈਨੂੰ ਕਹਿੰਦਾ ਹੁੰਦਾ ਦੇਖ ਲੈ ਜਾਣ ਦੇ ਯਾਰ ਆ ਜਾ, ਤੇ ਉਹ ਫੁੱਲ ਸਪੀਡ ਤੇ ਜਾ ਰਿਹਾ ਹੁੰਦਾ ਤੇ ਉੱਥੇ ਖੜੇ ਕਹੀ ਜਾਂਦਾ ਖੜਾ ਕਹੀ ਜਾਂਦਾ ਯਾਰ ਮੇਰੇ ਮੌਲਾ ਬਲਡੋਜ਼ਰ ਹੈ, ਬਲਡੋਜ਼ਰ ਤੇ ਜੇਜ ਦਾ ਸਮਾਨ ਭੇਜਿਆ ਹੁੰਦਾ ਕੁੜੀ ਵਾਲਿਆਂ ਘਰ, ਜਦੋਂ ਪਹੁੰਚਿਆ ਤੇ ਉਦੋਂ ਪਤਾ ਲੱਗਾ ਵੀ ਕੁੜੀ ਇੱਥੇ ਆ ਕੇ 20 ਸਾਲ ਵਸ ਕੇ ਭੁੱਖ ਨਾਲ ਮਰ ਗਈ, ਪਿੱਛੋਂ ਭਾਂਡੇ ਨਹੀਂ ਆਏ। ਉਹਨੇ ਫੋਨ ਕੀਤਾ 18 ਸਾਲ ਬਾਅਦ ਬਲਡੋਜ਼ਰ ਵਾਲੇ ਨੂੰ, ਹਾਂ ਉਹਨੇ ਕਿਹਾ ਭਾਈ ਕਿੱਥੇ ਰਹਿ ਗਿਆ, ਮੈਨੂੰ ਤੇ ਤਲਾਕ ਹੋਣ ਲੱਗੀ, ਕਹਿੰਦਾ ਕਾਹਦੀ ਹੁਣ ਤੇ ਮੈਂ ਪਹੁੰਚਣ ਵਾਲਾ ਵਾ, ਹੁਣ ਤੇ ਮੈਂ ਪਹੁੰਚ ਗਿਆ। ਨਹੀਂ, ਕੁੜੀ ਨੇ 18 ਸਾਲ ਬਾਅਦ ਬਲਡੋਜ਼ਰ ਵਾਲੇ ਨੂੰ ਫੋਨ ਕੀਤਾ ਉਹ ਕਿੱਥੇ ਰਹਿ ਗਿਆ ਮੇਰੇ ਭਾਂਡੇ ਤੇਰੇ ਕੋਲ ਆ, ਤੇ ਉਹਨੇ ਅੱਗੋਂ ਗੁੱਸਾ ਕੀਤਾ, ਉਹਨੇ ਕਿਹਾ ਲੈ ਮੈਨੂੰ ਏਦਾਂ ਨੀ ਕਹਿਣਾ, ਨਹੀਂ ਤੇ ਨਾਲ ਹੀ ਆ ਤੁਹਾਡਾ ਘਰ, ਮੈਂ ਭਾਂਡੇ ਵਾਪਸ ਦੇ ਦੇਣੇ। ਅੱਛਾ ਜਦੋਂ ਤੁਰਿਆ 18 ਸਾਲ ਬਾਅਦ ਉਹਨੇ ਫੋਨ ਕੀਤਾ ਬਲਡੋਜ਼ਰ ਵਾਲੇ, ਉਹਨੇ ਕਿਹਾ ਬਾਈ ਕਾਂ ਤੱਕ ਪਹੁੰਚੇ, ਕਹਿੰਦਾ ਆ ਰਿਹਾ ਹੁਣ ਮੈਂ ਉੱਤੇ ਚੜਾ ਦਿਆ ਸਾਰੇ। ਕਹਿੰਦਾ ਆ ਰਿਹਾ ਹੁਣ ਮੈਂ ਸਪੀਡ ਵਧਾ ਕੇ ਬੰਦੇ ਥੱਲੇ ਦੇ ਦੇਵਾਂ, ਆ ਰਿਹਾ ਛੁਰੀ ਥੱਲੇ ਸਾਹ ਵੀ ਲੈ ਹੁਣ ਮੈਂ ਲੋਕੀ ਥੱਲੇ ਦੇ ਦੇ। ਆਹੋ ਉਹ ਤੂੰ ਇਹ ਜਿਹਾ ਇੱਕ ਬੰਦਾ 3000 cc ਕਾਰ ਤੇ ਆ ਰਿਹਾ ਸਪੀਡ 'ਚ, ਤੂੰ ਉਹਨੇ ਰੋਕ ਕੇ ਇੱਕ ਬਲਡੋਜ਼ਰ ਵਾਲੇ ਨੂੰ ਪੁੱਛਿਆ ਕਿ ਯਾਰ ਫਲਾਂ ਜਗ੍ਹਾ ਜਾਣਾ, ਤੇ ਬਲਡੋਜ਼ਰ ਨੇ ਕਿਹਾ ਆਪ ਮੇਰੇ ਪਿੱਛੇ ਪਿੱਛੇ ਆ ਜਾਓ ਮੈਂ ਤੁਹਾਨੂੰ ਲੱਗ, ਤੇ ਕਾਰ ਵਾਲਾ ਕਾਰ ਵਾਲੇ ਨੇ ਜਿਹੜੇ ਕੰਮ ਵਾਸਤੇ ਉਸ ਬੰਦੇ ਨੂੰ ਮਿਲਣਾ ਸੀ ਨਾ ਉਹਨੇ ਉੱਥੇ ਪਹੁੰਚਦੇ ਪਹੁੰਚਦੇ 90 ਉੱਦਾਂ ਦੇ ਹੋਰ ਵਾਕਫ ਬਣਾ ਲਏ, ਉਸ ਤੋਂ ਚੇਚੇ ਲੱਭ ਕੇ ਰਾਜ। ਓਏ ਤੂੰ ਇੰਜ ਇਕਦਮ ਅੱਬੂ ਦੀ ਤਬੀਅਤ ਖਰਾਬ ਹੋਈ ਹੁੰਦੀ ਤੇ ਭਾਈ ਨੂੰ ਕਹਿੰਦਾ ਬਲਡੋਜ਼ਰ ਕੱਢ ਛੇਤੀ ਡਾਕਟਰ ਨੂੰ ਲੈ ਗਿਆ, ਉਹ ਰਾਜੇ ਇੱਕ ਮਿਸਾਲ ਆ ਕਿ ਆ ਚਿੰਗ ਜੀ ਬੱਸਾਂ ਸਾਰਾ ਖਤਮ ਹੋ ਜਾਵੇ ਸਿਰਫ ਬਲਡੋਜ਼ਰ ਚੱਲਣ, ਯਾਨੀ ਵਾਸਤੇ ਵੀ ਸਮਾਨ ਢੋ ਟਰਾਂਸਪੋਰਟ ਸਾਰੀ ਖਤਮ ਕਰਕੇ ਤੇ ਬਲਡੋਜ਼ਰ ਹੋਣ, ਬਸ ਕੀ ਬਣੇ ਆ ਓਏ ਲੋਕੀ ਕੰਮਾਂ ਤੇ ਸਵੇਰੇ ਜਾਣ ਬਲਡੋਜ਼ਰ ਤੇ ਬਹਿ ਗਏ ਹੈ ਕਿ ਤੇ ਅਸੀਂ ਕਹਿੰਦੇ ਨੀ ਯਾਰ ਪਤਾ ਕੀ ਗੱਲ ਆ ਤੇਰੀ ਹਲੇ ਸਵਾਰੀਆਂ ਬਹਿਣੀਆਂ ਨੇ, ਹਾਂ ਤੂੰ ਫੇਰ ਗੱਡੀ ਚਲਾਉਣੀ ਯਾਰ ਮੈਂ ਪਹੁੰਚਣਾ ਮੈਂ ਰਕਸ਼ੇ ਚੱਲਣਾ, ਤੇ ਬਲਡੋਜ਼ਰਾਂ ਨੂੰ ਬੰਦਾ ਕਹਿ ਰਿਹਾ ਯਾਰ ਦੇ ਅੱਜ 18 ਤਰੀਕ ਆ ਠੀਕ ਆ ਨਾ ਤੇ ਮੈਂ 24 ਨੂੰ ਪਹੁੰਚਣਾ ਤੇ ਜੇ ਤੂੰ ਇਸ ਤੋਂ ਲੇਟ ਆ ਤੇ ਦੱਸ ਦੇ ਮੈਂ ਫਿਰ ਕਿਤੇ ਹੋਰ ਬਹਿ ਜਾਂਦਾ। ਆਹੋ ਬੰਦਾ ਤਿਆਰ ਹੋ ਕੇ 1.5 ਘੰਟਾ ਪਹਿਲੇ ਨਿਕਲੇ ਵੀ ਸੜਕ ਪਾਰ ਕਰਨੀ ਆ ਤੇ ਸਾਹਮਣੇ ਦਫ਼ਤਰ ਆ ਸੜਕ ਦੇ, ਹਾਂ ਤੇ ਸੜਕ ਪਾਰ ਕਰਨ ਲੱਗਾ ਸੈਂਟਰ 'ਚ ਬਲਡੋਜ਼ਰ ਆ ਗਏ ਨੰਘਣ ਦੇ ਆ, ਬਸ ਉਹ ਨੰਗੇ ਤੇ ਪਿੱਛੋਂ ਦੀ ਨੰਗੇ ਪਤਾ ਲੱਗੇ ਕਮ ਅਜ਼ ਕਮ 44 ਘੰਟੇ ਲੇਟ ਆ, ਨਹੀਂ ਅੱਗੋਂ ਦੀ ਨੰਗਿਆ ਅੱਗੋਂ ਦੀ ਅੱਜ ਕਰਕੇ ਨੰਗਾ ਤੇ ਬਲਡੋਜ਼ਰ ਵਾਲਾ ਗੁੱਸਾ ਕਰ ਰਿਹਾ ਇਹ ਵੇਖਿਆ ਫਿਰ ਕਹਿੰਦੇ ਥੱਲੇ ਦੇ ਦਿੱਤਾ ਸੜਕ ਟੱਪਣ ਦਾ ਨੀ ਪਤਾ ਯਾਰ, ਐਕਸੀਡੈਂਟ ਨਹੀਂ ਸੀ ਹੋਇਆ ਕੱਲੇ ਤੇ ਕੀ ਹੋਣਾ ਭਲਾ, ਗੱਲਾਂ ਬਾਤਾਂ ਬੈਠੇ ਬਲਡੋਜ਼ਰ 'ਚ ਕਰਦੇ ਹੋਣਾ ਬਲਡੋਜ਼ਰ ਜਾ ਰਿਹਾ ਤੇ ਬੰਦੇ ਨੇ ਯਕਦਮ ਪਤਾ ਕੀ ਹੋਣਾ ਐ ਅਫਰਾ ਤਫਰੀ ਮੁੱਕ ਜਾਣੀ ਉਹ ਲੱਗੇ ਸੀ ਉਦੋਂ ਫਿਰ ਭਲਾ ਕੀ ਹੋਣਾ, ਲੱਗ ਹੀ ਆ ਗਿਆ ਬ੍ਰੇਕ ਲਾਉਣੀ ਸ਼ੁਰੂ ਕਰਦੇ ਤੇ ਅੱਗੋਂ ਬਲਡੋਜ਼ਰ ਵਾਲਾ ਕਹਿ ਰਿਹਾ ਉਹ ਨਹੀਂ ਹਾਲੇ ਇੰਨਾ ਫਾਸਲਾ ਵਾ
ਬਲਡੋਜ਼ਰ ਨੇ ਕਹਿ ਰਹੇ ਨੇ ਆ ਸਾਈਡ ਤੇ ਹੋ ਜਾ ਲੱਤ ਨਾ ਚਲਾ ਲਈ ਤੇ ਬੰਦਾ ਤੇ ਅਗਲਾ ਬੰਦਾ ਜਿਹੜਾ ਨਾ ਉਹ ਹਲੇ ਮਤਲਬ 4 ਫੁੱਟ ਦੇ ਫਾਸਲੇ ਤੇ ਖੜਾ ਨੂੰ ਕਹੀ ਜਾਂਦਾ ਉਹ ਤੂੰ ਮਰੇ ਉੱਥੋਂ ਹੀ ਵਾਦਾ ਦੇਣੀਆਂ ਸ਼ੁਰੂ ਕਰਤੀਆਂ ਏਡੀ ਦੂਰੋਂ ਡਰਾਈ ਜਾਂਦਾ ਉਹ ਡਰਾਈ ਜਾਂਦਾ ਆ ਜਾ ਤੂੰ ਫਿਰ ਛੇਤੀ ਕਿੱਦਾਂ ਜਾਇਆ ਕਰਨਾ ਸੀ ਯਾਰ ਛੇਤੀ ਵਾਲਾ ਕੰਮ ਨਹੀਂ ਮੁੱਕ ਜਾਣਾ ਸੀ ਛੇਤੀ ਵਾਲਾ ਮੁੱਕ ਜਾਣਾ ਹਾਂ ਛੇਤੀ ਨਹੀਂ ਜਾਣਾ ਉਹ ਇੱਦਾਂ ਹੋਇਆ ਕਰਨਾ ਸੀ ਨਾ ਵੀ ਮਿਸਾਲ ਰਿਸ਼ਤੇਦਾਰ ਇੱਕ ਰਹਿੰਦੇ ਵਜ਼ੀਰਾਬਾਦ ਇੱਕ ਰਹਿੰਦੇ ਫੈਸਲਾਬਾਦ ਵਜ਼ੀਰਾਬਾਦ ਵਾਲੇ ਚਾਚੇ ਨੂੰ ਪਸੰਦ ਆ ਗਈ ਕੁੜੀ ਫੈਸਲਾਬਾਦ ਵਾਲਿਆਂ ਦੀ ਹਾਂ ਉਹਨੇ ਉੱਥੋਂ ਕਹਿਣਾ ਸ਼ੁਰੂ ਕਰ ਦਿਆ ਕਰਨਾ ਸੀ ਕਿ ਮਾਸ਼ਾਅੱਲਾ ਪਤਾ ਲੱਗਾ ਤਾਂ ਤੁਸੀਂ ਮੁੰਡੇ ਦਾ ਵਿਆਹ ਕਰਨ ਲੱਗੇ ਹੋ ਉਹਨਾਂ ਕਹਿਣਾ ਹਾਂਜੀ ਇਹ ਅਸੀਂ ਇੱਥੋਂ ਤੁਰਨ ਲੱਗੇ ਹਾਂ ਬਾਅਦ 'ਚ ਜਿਹੜਾ ਕੋਈ ਧੀ ਪੁੱਤ ਹੋਏਗਾ ਨਾ ਉਹਦਾ ਰਿਸ਼ਤਾ ਲੈਣ ਆ ਰਹੇ ਹਾਂ ਜਿਹੜਾ ਜਿਹੜਾ ਅੱਗੋਂ ਹੋਏਗਾ ਆਹੋ ਤੇ ਉਹਨੇ ਫੋਨ ਰੱਖਦੇ ਭਲਾ ਕੀ ਕਹਿਣਾ ਘਰਦੇ ਨੂੰ ਫੋਨ ਰੱਖਦੇ ਉਹ ਕੱਪੜੇ ਪਾਲਾ ਨਿਕਲੀ ਉੱਥੋਂ ਟਾਈਮ ਵੇਖ ਕੀ ਹੋਇਆ ਕਦੋਂ ਪਹੁੰਚਣਾ 2.5 ਸਾਲ ਦਾ ਟਾਈਮ ਆ ਸਾਰਾ ਨਹੀਂ ਉਹਨੇ ਕਿਹਾ ਹੈਲੋ ਹੁਣ ਜਿਹੜਾ ਅਸੀਂ ਨਿਕਲਣ ਲੱਗੇ ਆ ਘਰੋਂ ਅਸੀਂ ਤੁਰ ਪਏ ਆ ਤੇ ਜਿਹੜਾ ਕੋਈ ਬੱਚਾ ਹੁਣ ਜੰਮੇ ਉਹਦੇ ਪੋਤੇ ਦਾ ਰਿਸ਼ਤਾ ਲੈਣ ਆ ਰਹੇ ਆ ਰਹੇ ਹੈਂ ਤੇ ਫੋਨ ਰੱਖਦੇ ਆ ਜਿਹੜਾ ਜਿਸ ਬੰਦੇ ਨੂੰ ਫੋਨ ਕੀਤਾ ਉਹ ਕਹਿ ਰਿਹਾ ਵੇ ਧੀਆਂ ਭੈਣਾਂ ਦੇ ਮਸਲੇ ਇੱਦਾਂ ਤੇ ਰਹੇ ਨਾ 2 ਮਿੰਟ ਹੀ ਬੰਦਾ ਫੋਨ 'ਚ ਹੀ ਹੈਂ ਫੈਸਲ ਰਾਮਾ ਕਹਿੰਦਾ ਮੈਂ ਝੂਟੀਆਂ ਕਿੱਦਾਂ ਦੀਆਂ ਚੱਲਦੀਆਂ ਕਹਿੰਦਾ ਇੱਕ ਬੁੱਢੀ ਨੂੰ ਜੇਲ੍ਹ ਲੱਭ ਗਿਆ ਜੇਲ੍ਹ ਲੱਭ ਗਿਆ ਤਾਂ ਰਗੜੀ ਜਾ ਰਹੀ ਤੇ ਨਿਕਲ ਨਹੀਂ ਰਿਹਾ ਚਿਰਾਗ ਲੱਭ ਗਿਆ ਇੱਕ ਬੁੱਢੀ ਨੂੰ ਚਿਰਾਗ ਲੱਭ ਗਿਆ ਤੇ ਉਹ ਰਗੜੀ ਜਾ ਰਹੀ ਤੇ ਵਿੱਚੋਂ ਨਿਕਲ ਨਹੀਂ ਰਿਹਾ ਤੇ ਉਹਨੇ ਇੰਝ ਕਰਕੇ ਦੇਖਿਆ ਤੇ ਅੰਦਰ ਮਰਿੰਡਾ ਪੀ ਰਿਹਾ ਮਰਿੰਡਾ ਆਹ ਮਰਿੰਡਾ ਦੀ ਮਸ਼ਹੂਰੀ ਯਾਰ ਤੇ ਕਹਿੰਦਾ ਧੌੜਾ ਨਾ ਬਾਬਾ ਮਤਲਬ ਮਸ਼ਹੂਰੀ ਆ ਕਿ ਸ਼ੁਰੂ ਹੋਇਆ ਤੇ ਜਵਾਨ ਜੱਜ ਆ ਇੱਕ ਅਦਾਲਤ ਦਾ ਮਤਲਬ ਪਾਵਰਫੁਲ ਉਹਨੇ ਕਿਹਾ ਆਰਡਰ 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 ਇੱਕਦਮ ਦੁਬਾਰਾ ਉਹਨੇ ਦਿਖਾਇਆ ਤੇ ਉਹ ਥੋੜ੍ਹਾ ਜਿਹਾ 35 ਸਾਲ ਦਾ ਹੋਇਆ ਆਰਡਰ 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 ਉਸ ਤੋਂ ਬਾਅਦ ਦਿਖਾਇਆ ਤੂੰ 60 ਸਾਲ ਦਾ ਆਇਆ ਆਰਡਰ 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 ਉਸ ਤੋਂ ਬਾਅਦ 80 ਸਾਲ ਦਾ ਆਇਆ ਆਰਡਰ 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 ਤੇ ਬਾਅਦ 'ਚ ਇੱਕਦਮ ਕੀ ਸੈਂਡ ਚਿਪ ਬੋਰਡ ਚਲਦਾ ਜਾਏ ਉਹ ਥੱਲੇ ਜਿਹੜਾ ਚਿਪ ਬੋਰਡ ਨਹੀਂ ਹੁੰਦਾ ਵੀ 80 ਸਾਲ ਇੱਥੇ ਥੋੜ੍ਹੇ ਵੱਜਦੇ ਰਹੇ ਨੇ ਉਹਨੂੰ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਬੰਦਾ ਬੁੱਢਾ ਹੋ ਗਿਆ ਅੱਛਾ ਆਪਸ ਦੀ ਗੱਲ ਹੈ 80 ਸਾਲ ਤੋਂ ਬਾਅਦ ਉਹਨੇ ਭਲਾ ਆਰਡਰ ਕਿੱਦਾਂ ਕਹਿਣਾ ਸੀ ਕਿੱਦਾਂ ਐ ਕਹਿ ਕੇ ਖੱਪ ਪਈ ਦਾਲ 'ਚ ਤੇ ਉਹਨੇ ਹੁਣ ਥੋੜ੍ਹਾ ਵੀ ਉਮਰ ਵੀ ਤਕਾਜ਼ਾ ਵੀ ਤੁਹਾਨੂੰ ਪਤਾ ਕਰਨਾ ਉਹ ਖਰੂ ਨਾ ਪਾਓ ਏ ਬਾਜੋ ਯਾਰ ਦੋ ਪਾਗਲ ਬੈਠੇ ਹੁੰਦੇ ਨਾ ਉੱਥੇ ਉਹ ਪਾਗਲਖਾਨੇ ਇੱਕ ਥੱਲੇ ਬੈਠਾ ਤੇ ਕੁੱਤੇ ਬੈਠਾ ਛੱਤ ਤੇ ਖੜਾ ਐਂ ਵੇਖ ਰਿਹਾ ਥੱਲੇ ਅੱਛਾ ਤੇ ਇੱਕ ਥੱਲੇ ਬੈਠਾ ਤੇ ਉਹਨੇ ਉੱਤੋਂ ਥੁੱਕ ਚਿੱਟਿਆ ਉਹਦੇ ਸਿਰ ਤੇ ਪਿਆ ਥੱਲੜੇ ਤੇ ਅੱਛਾ ਤੇ ਦੋਵੇਂ ਪਾਗਲ ਨੇ ਠੀਕ ਆ ਥੱਲੇ ਵਾਲਾ ਇੰਜ ਕਰਕੇ ਕਹਿੰਦਾ ਇਹ ਤਾਂ ਬਗੈਰਤੀ ਆ ਪਾਗਲ ਪੂਣਾ ਤੇ ਕਹਿੰਦਾ ਇਹ ਪਾਗਲ ਪੂਣਾ ਨਹੀਂ ਇਹ ਤਾਂ ਬਗੈਰਤੀ ਆ ਇਹ ਏਡੀ ਗਲਤ ਹਰਕਤ ਲੱਗੀ ਜੋ ਸਹੀ ਹੋ ਗਿਆ ਆਹ ਉਹਨੇ ਕਹਿੰਦੇ ਇਹ ਪਾਗਲਾਂ ਵਾਲਾ ਕੰਮ ਨਹੀਂ ਹੈਗਾ ਭਾਈ ਤੁਸੀਂ ਕੀ ਕਰ ਰਹੇ ਸਾਡੇ ਐਕੋਸਤਾਨ ਬਲਡੋਜ਼ਰਾਂ ਦੇ ਅਸੀਂ ਜਿੱਦਾਂ ਦੂਜੀਆਂ ਡੈਵੋ ਸ਼ੈਵੋ ਚੱਲਦੀਆਂ ਨੇ ਵੀ 3:30 ਦਾ ਟਾਈਮ ਆ ਤੇ 3 ਵਜੇ ਤੇ ਇੱਕ ਮਿਸਾਲ ਆ 33 ਮਿੰਟ ਹੋ ਗਏ ਆ ਤੇ ਉਹਨਾਂ ਨੇ ਬੂਹੇ ਬੰਦ ਕਰ ਲਏ ਉਹ ਗਈ 5 ਮਿੰਟ ਲੇਟ ਹੋ ਗਏ ਬਿਲਕੁਲ ਤੇ ਬਲਡੋਜ਼ਰ ਦਾ ਹੁਣ ਨਿਕਲਣ ਦਾ ਟਾਈਮ ਆ 3:30 ਠੀਕ ਆ ਤੇ ਤੂੰ ਪਹੁੰਚਿਆ 3:04:30 ਤੇ ਹੈ 4:30 ਤੇ ਤੇ ਤੂੰ ਉੱਥੇ ਪੁੱਛਿਆ ਕਿ ਯਾਰ ਮੇਰੀ ਆ ਟਿਕਟ ਉਹਨਾਂ ਨੇ ਕਿਹਾ ਜੀ ਤੇ ਨਿਕਲ ਗਿਆ ਬਲਡੋਜ਼ਰ ਘੰਟਾ ਪਹਿਲੇ ਉਹਨਾਂ ਨੇ ਕਿਹਾ ਹੁਣ ਕਿੱਥੇ ਪਹੁੰਚਾਉਣਾ ਨਾ ਉਹਦੇ ਆ ਪਹੁੰਚ ਗਿਆ ਬਾਹਰ ਅੱਡੇ ਤੇ ਨਹੀਂ ਲੇਟ ਹੋ ਗਿਆ ਤੂੰ ਫੁੱਲ ਏਦਾਂ ਵੀ ਨਹੀਂ ਹਾਂ ਬਲਡੋਜ਼ਰ ਦਾ ਟਾਈਮ ਅੱਡੇ ਤੋਂ ਨਿਕਲਣਾ 3:30 ਹਾਂ ਤੇ ਬੰਦਾ ਕਿਤੇ ਰਾਹ 'ਚ ਲੇਟ ਹੋ ਗਿਆ ਉਹ ਪਹੁੰਚਿਆ ਕੋਈ 7:15 ਉਹਨੇ ਆ ਕਿਹਾ ਯਾਰ ਮੇਰੇ ਕੋਲ ਤਾਂ ਟਿਕਟ ਵੀ ਆ ਹੁਣ ਮੈਂ ਕੀ ਕਰਾਂ ਹੁਣ ਕਹਿਣਾ ਹੁਣ ਫਿਰ ਪਿੱਛੇ ਬਹਿ ਜਾ ਭਾਈ ਅੱਗੋਂ ਅਗਲਾ ਹਿੱਸਾ ਤਾਂ ਲੰਘ ਗਿਆ ਅਗਲਾ ਹੀ ਰਾਡੇ ਤੋਂ ਬਾਹਰ ਹੋ ਗਿਆ ਬਾਹਰ ਹੋ ਗਿਆ ਤੂੰ ਪਿੱਛੇ ਬਹਿ ਜਾ ਪਿੱਛੇ ਲੱਭ ਕੇ ਜਾ ਸਕਦਾ ਤਾਂ ਬਹਿ ਜਾ ਕਿਉਂਕਿ ਤੂੰ ਭਾਈ ਲੇਟ ਆਇਆ ਤੂੰ ਭਾਈ ਲੇਟ ਤੇਰਾ ਕਸੂਰ ਤੈਨੂੰ ਨਹੀਂ ਪਤਾ ਟਾਈਮ ਸਿਰ ਨਿਕਲਾ ਸਾਡੇ ਫਿਕਸ ਟਾਈਮ ਨੇ ਤੇ ਕੋਈ ਦੂਸਰੇ ਬਲਡੋਜ਼ਰ ਲਾਗੋ ਲੰਘਦਾ ਹੋਣਾ ਨਾ ਤੇ ਇਹ ਬਲਡੋਜ਼ਰ ਥੋੜਾ ਤੇਜ਼ ਜਾ ਰਿਹਾ ਫੁੱਲ ਸਪੀਡ ਤੇ ਜਾ ਰਿਹਾ ਉੱਥੇ ਦੋਸਤ ਬੈਠੇ ਬਲਡੋਜ਼ਰ ਜਿਹੜਾ ਆਦਮੀ ਉਹ ਆ ਰਿਹਾ
ਤੂੰ ਉਹਨਾਂ ਆਪਸ ਭਲਾ ਕੀ ਗੱਲ ਕਰਨੀ? ਉਹਨੇ ਕਹਿਣਾ ਉਹ ਬਲਡੋਜ਼ਰ ਦੇਖਿਆ ਜੀ ਮੇਰੇ ਕੋਲੋਂ ਸ਼ੂ ਕਰਕੇ ਲੰਘ ਗਿਆ ਜੀ। ਨਹੀਂ ਨਹੀਂ ਇਹਦਾ ਨਾ ਮੈਂ ਅੱਜ ਅਸੀਂ ਜਾ ਰਹੇ ਬੱਸ 'ਚ ਤਾਂ ਜੂ ਜੂ ਇੰਝ ਨਹੀਂ ਹੋ ਰਿਹਾ। ਹਾਂ ਕਿੱਦਾਂ ਹੋ ਰਿਹਾ? ਮਤਲਬ ਇੰਝ ਬਲਡੋਜ਼ਰ ਜਾ ਰਿਹਾ ਅਤੇ ਅਗਲਾ ਆ ਰਿਹਾ। ਹਾਂ ਜਦੋਂ ਬਿਲਕੁਲ ਲੱਗ ਗਿਆ ਤਾਂ ਉਹਨੇ ਕਿਹਾ ਯਾਰ ਬੱਸ 'ਚ ਤੇ ਦੇ ਦੇਣਾ ਅਗਲੇ ਬਲਡੋਜ਼ਰ ਵਾਲੇ। ਸਿਗਰਟ ਲਾ ਕੇ ਵਾਪਸ ਵੀ ਦਿੱਤੀ, ਸਿਗਰਟ ਲਾ ਕੇ ਉਹਨੂੰ ਖਲੋ ਕੇ ਗੱਲਾਂ ਵੀ ਕਰਦੇ ਨੇ ਕਿੱਥੇ ਜਾ ਰਿਹਾ ਉੱਧਰ ਨੂੰ ਜਾ ਰਿਹਾ ਤੇ ਉਹਨੂੰ ਕਹਿ ਰਿਹਾ ਬੱਸ ਯਾਰ ਇੱਧਰ ਫੌਤਗੀ ਹੋ ਗਈ ਉੱਥੇ ਜਾ ਰਿਹਾ। ਅੱਛਾ ਅੱਛਾ ਨਾ ਸਾਰੀਆਂ ਨਹੀਂ ਉਹ ਇੱਕ ਬੱਸ ਯਾਰ ਮਹੀਨੇ ਕੁ ਤੱਕ ਫੌਤਗੀ ਹੋਣ ਵਾਲੀ ਉੱਥੇ ਜਾ ਰਹੇ। ਆਹੋ ਅੱਛਾ ਤਾਂ ਇਹ 'ਚ ਇੱਕ ਮਿਸਾਲ ਆ ਬੱਸਾਂ ਦੇ ਪਿੱਛੇ ਜੁਮਲੇ ਲਿਖੇ ਹੁੰਦੇ ਨੇ ਮਾਂ ਕੀ ਦੁਆ, ਹਾਂ ਰਫਤੀ ਰਫਤਾਰ ਸਵਾਰੀ ਨੂੰ ਇਹਨਾਂ ਨੇ ਟਿਕਟ ਦਿਆ ਕਰਨੀ ਸੀ ਉਹ ਤਾਂ ਪਿੱਛੇ ਲਿਖਿਆ ਹੋਣਾ, ਜਿੰਨਾ ਮਰਜ਼ੀ ਲੇਟ ਆ ਉਹ ਸਾਡੀ ਖੈਰ ਹੈ। ਜਿੰਨਾ ਮਰਜ਼ੀ ਲੇਟ ਆ ਉਹ ਖੈਰ ਖੈਰ ਤੇ ਵੀ ਬਲਡੋਜ਼ਰ ਦੇ ਪਿੱਛੇ ਲਿਖਿਆ ਹੋਵੇ ਰਾਸਤੇ ਮੈਂ ਕੋਈ ਸਟਾਫ ਨਹੀਂ ਵੀ ਅਸੀਂ ਤੋੜ ਜਾਂਦੇ ਹਾਂ ਚਲਤੇ ਬਲਡੋਜ਼ਰ ਮੈਂ ਸਵਾਰੀ ਸੇ ਚੀਜ਼ ਲੈ ਕਰ ਨਾ ਖਾਏ। ਅੱਛਾ ਪਿੱਛੇ ਕੀ ਲਿਖਿਆ ਹੋਣਾ ਚਾਹੀਦਾ ਸੀ? ਪਿੱਛੇ ਲਿਖਿਆ ਹੋਣਾ ਚਾਹੀਦਾ ਸੀ ਸਵਾਰੀ, ਮਿਸਾਲ ਜਿੱਦਾਂ ਹੁੰਦਾ ਵੀ ਹਾਰਨ ਸਵਾਰੀ ਲੱਭੇ ਨਾ ਲੱਭੇ। ਹਾਂ ਸਵਾਰੀ ਲੱਭੇ ਨਾ ਲੱਭੇ ਅਸੀਂ ਹੈਗੇ ਹਾਂ ਸੱਜੇ ਜਾਂ ਖੱਬੇ ਥੋੜੇ ਫਰਕ ਹੋਏਗਾ ਨਾ ਸਪੀਡ ਦਾ ਵੀ ਇੱਕ ਰੁਕਿਆ ਹੀ ਆ ਇੱਕ ਚੱਲ ਰਿਹਾ ਵਾ, ਫਿਰ ਲੰਘ ਜਾ ਲਈ ਤੇ ਗੱਲ ਹੀ ਕੋਈ ਨੀ ਹੈਗੀ, ਲੰਘ ਤੇ ਹੋ ਸਕਦਾ ਹੀ ਨੀ। ਆਹੋ ਫਿਰ ਉਹਨੇ ਇਹੀ ਕਿਹਾ ਕਰਨਾ ਤੂੰ ਨਾਲ ਨਾਲ ਆਈ ਜਾ ਆਪਾਂ ਦੋਵਾਂ ਦੀ ਖੈਰ, ਆਪਾਂ ਦੋਵਾਂ ਦੀ ਖੈਰ। ਤੇ ਡਰਾਈਵਰਾਂ ਦੇ ਬਾਰੇ 'ਚ ਮਸ਼ਹੂਰ ਹੋਣਾ ਸੀ ਉਹ ਯਾਰ ਉਹ ਚੋਰੀ ਦਿੱਤਾ ਡਰਾਈਵਰ ਉਹਦੇ ਅਰਗਾ ਨਹੀਂ ਹੋਇਆ ਡਰਾਈਵਰ ਕੋਲ। ਵਾਹ ਵਾਹ ਕੀ ਕਮਾਲ ਆ ਉਹਦਾ, ਉਹ ਕਮਾਲ ਉਸਤਾਦ ਜੀ ਉਹ ਪੈਰ ਦੇਣਾ ਐਕਸੀਲੇਟਰ ਤੇ ਚਾਰ ਪੰਜ ਦੀ ਸਪੀਡ ਤੇ ਓਏ ਹੋਏ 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 ਅੱਡੇ ਤੋਂ ਹੀ ਬੇੜਾ ਕਰਕੇ ਅੰਨੇ ਓਏ। ਇਹ ਬਾਬਾ ਜੀ ਡਰਾਈਵਰ ਹੀ ਉਹ ਰੱਖਦੇ ਆ ਜਿੰਨੇ ਪਹਿਲੇ ਨਾ ਇਹ ਬਲਡੋਜ਼ਰ ਡਰਾਈਵਰ ਐਵੇਂ ਨਹੀਂ ਰੱਖਦੇ, ਅੱਜ ਦਾ ਨਿਊ ਹਾਲ ਹੈ ਮਸ਼ਹੂਰ ਨਾ ਬੜੇ ਬੜੇ ਤਜਰਬੇ ਇਹਨਾਂ ਦੇ ਕਰਦੇ ਆ, ਇਹਨਾਂ ਦੇ ਵੀ ਬੜੇ ਮਸ਼ਹੂਰ ਆ। ਇਹ ਡਰਾਈਵਰ ਉਹ ਰੱਖਦੇ ਜਿੰਨੇ ਪਹਿਲੇ ਕਦੀ 6-7 ਤੇ ਗੱਡੀ ਚਲਾਈ ਹੋਵੇ ਉਹਨੂੰ ਰੱਖਦੇ ਆ। ਸਹੀ ਗੱਲ ਆ, ਉਹ ਤੋਂ ਥੱਲੇ ਵਾਲੇ ਨੂੰ ਤਾਂ ਕਹਿੰਦੇ ਨਹੀਂ ਬਾਬਾ ਜੀ ਤੇਰਾ ਦਿਲ ਛੋਟਾ ਜਿਗਰਾ ਤੂੰ ਨਹੀਂ ਚਲਾ ਸਕਦਾ। ਸਹੀ ਗੱਲ, ਉਹਨੇ ਪਾਨ ਲੈਣ ਭੇਜਿਆ ਮੁੰਡੇ ਨੂੰ, ਉਹਨੇ ਕਿਹਾ ਜਾ ਯਾਰ ਪਾਨ ਲੈ ਗਿਆ ਰੋਟੀ ਖਾਧੀ ਤੇਰਾ ਬੜੀ ਤਬੀਅਤ। ਤੇ ਮੁੰਡਾ ਬਲਡੋਜ਼ਰ ਤੇ ਗਿਆ ਪਾਨ ਲੈ ਕੇ ਵਾਪਸ, ਉਹਨੇ ਕਿਹਾ ਚਾਚਾ ਯਾਰ ਲੋ ਪਾਨ, ਤੇ ਮੈਨੂੰ 9 ਸਾਲ ਹੋ ਗਏ ਮੈਂ ਛੱਡਦੇ। ਲਓ ਜੀ ਨਾਜ਼ਰੀਨ ਇਹ ਅਸੀਂ ਕੋਈ ਪ੍ਰੋਗਰਾਮ ਨਹੀਂ ਕਰਦੇ, ਅਸੀਂ ਆਪਸ 'ਚ ਕੋਈ ਗੱਲ ਆਉਂਦੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ। ਅਤੇ ਮੈਂ ਅੱਗੇ ਵੀ ਕਿਹਾ ਸੀ ਕਿ ਡਿਸਲਾਈਕ ਕਰਨ ਨਾਲੋਂ ਬਿਹਤਰ ਇਹ ਹੈ ਕਿ ਸਾਡੀ ਸਲਾਹ ਕਰ ਦਿਓ। ਬਿਲਕੁਲ ਸਹੀ, ਡਿਸਲਾਈਕ ਇਹੀ ਕਰ ਦੇਣਾ ਯਾਰ ਮੈਨੂੰ ਮੈਂ ਲਾਈਕ ਨਹੀਂ ਕਰਦਾ, ਮੈਨੂੰ ਪਸੰਦ ਨਹੀਂ ਆਇਆ, ਪਸੰਦ ਨਹੀਂ, ਅਤੇ ਬਲਕਿ ਡਿਸਲਾਈਕ ਕਰਨ ਤੋਂ ਡਿਸਲਾਈਕ ਕਰਕੇ ਨਾਲੇ ਵੀ ਦੱਸਿਆ ਕਰੋ ਕਿ ਜੀ ਮੈਂ ਇਹਨੂੰ ਡਿਸਲਾਈਕ ਕੀਤਾ ਔਰ ਇਸ ਵਜ੍ਹਾ ਤੋਂ ਕੀਤਾ, ਦੂਰ ਕਰੋ। ਬਿਲਕੁਲ ਬਿਲਕੁਲ, ਠੀਕ ਹੈ ਨਾ। ਇਹ ਅਸੀਂ ਸਾਡਾ ਫੈਮਿਲੀ ਵਾਲਾ ਹਿਸਾਬ ਆ, ਕੋਈ ਪ੍ਰੋਗਰਾਮ ਦੇਖੋ ਸ਼ਲਵਾਰ ਨਾਲ ਸ਼ਰਟ ਬਿਲਕੁਲ ਕੈਜੂਅਲ ਬੈਠੇ ਆ, ਜਿਸ ਨਾਲ ਤੁਸੀਂ ਗੱਲਾਂ ਬਾਤਾਂ ਕਰਦੇ ਹੋ ਅਸੀਂ ਕਰ ਦਿੰਦੇ ਹਾਂ। ਓਏ ਹਾਂ, ਓਏ ਕੇਕ ਰਸਤੇ ਮੈਸੇਜ ਆਇਆ ਹੁੰਦਾ, ਓਏ ਬਲਡੋਜ਼ਰ ਨੂੰ ਗਵਾਹ ਕਰਕੇ ਵਿਆਹ ਕੀਤਾ ਹੁੰਦਾ ਜੀ। ਆਹ ਓਏ ਟੋਪੀ ਵਾਲੇ ਰਸ ਨੂੰ ਕਿਹਾ ਹੁੰਦਾ ਯਾਰ ਲਾਹ ਟੋਪੀ ਤੈਨੂੰ ਸੁਰਤ ਆਵੇ ਤਰਾ। ਓਕੇ ਨਾਜ਼ਰੀਨ, ਅੱਲਾ ਹਾਫਿਜ਼। ਓਕੇ ਜੀ, ਓਕੇ। ਹੈਲੋ, ਹਾਏ ਐਂਡ ਅਸਲਾਮ ਅਲੈਕੁਮ, ਮੁਝੇ ਕਹਤੇ ਹੈ ਦੀ ਵਨ ਐਂਡ ਓਨਲੀ ਆਰ ਜੇ ਦੀ ਮਲਿਕ, ਆਪਕੋ ਕਿਆ ਕਹਤੇ ਹੈ ਯਾ ਮੁਝੇ ਖੁਦ ਬਤਾਏਂਗੇ। ਯਾਰ ਮੇਰਾ ਮੂੰਹ ਠੀਕ ਆ ਰਿਹਾ ਨਾ ਸ਼ੋਅ ਦੇ ਵਿੱਚ, ਪੂਰਾ ਰਹੇਗਾ, ਸਹੀ ਰਹੇਗਾ ਇੱਦਾਂ। ਆ ਥੋੜ੍ਹਾ ਜਿਹਾ ਪਾਣੀ ਦਾ ਇੱਕ ਜ਼ਰਾ ਘੁੱਟ ਲਵਾ ਦਿਓ ਚਾਹ ਤੇ ਤੁਸੀਂ। ਵੈਲ ਨਾਜ਼ਰੀਨ, ਬਹੁਤ ਜਲਦ ਲੈ ਕੇ ਆ ਰਹਾ ਹੂੰ ਆਪਕੇ ਲੀਏ ਖੂਬਸੂਰਤ ਸਾ ਮੁਹੱਬਤੋਂ ਭਰਾ ਮੁਸਕਰਾਹਟੋਂ ਭਰਾ ਇਹ ਖੂਬਸੂਰਤ ਸਾ ਸ਼ੋਅ। ਦੇਖਤੇ ਰਹੀਏ ਸੱਜਾ ਜਾਨੀ ਆਫੀਸ਼ੀਅਲ।